हाँ जी प्यारे विद्यार्थियों, अज आप डॉक्टर जीत सिंह जोशी का निबंध पंजाब दिया लोक कलावां गलबात करांगे। लोकधारा की भूमिका तुहाडी पाठपुस्तक उहदे विच 11वां आर्टिकल है पंजाब दिया लोक कलावां। जिवें कि दस्सिया कि डॉक्टर जीत सिंह जोशी की रचना है। डॉक्टर जीत सिंह जोशी पंजाबी यूनिवर्सिटी रीजनल सेंटर बठिंडा उत्थों प्रोफेसर रिटायर हुए ने और इन्हां दा लोक साहित्य दे विच बहुत अच्छा काम है। तो इस निबंध दे विच डॉक्टर जीत सिंह जोशी ने पंजाब दियां जिहड़ियां वख-वख लोक कलावां उन्हां बारे भरपूर जानकारी जिहड़ी है वह विषय के रूप च लै के ये आर्टिकल ये निबंध तुहाडे लई लिखिआ। ते इन्हां लोक कलावां दे विच पंजाब दियां जिहड़ियां तरखाणा नाल संबंधित लोक कलावां है, लोहारा नाल संबंधित लोक कलावां है, घुम्यार जाति दियां जिहड़ियां लोक कलावां है, बुणाई दियां, कढ़ाई दियां, फुलकारी दियां, ये सारियां लोक कलावां जिहड़ियां है जां होर निक्के निक्कियां जिहड़ियां लोक कलावां उन्हां बारे गल जिहड़ी अपने इस आर्टिकल दे विच कीती है। सब तो पहले गल करते हैं कि पंजाब की लोक कला की प्राचीनता किस किस्म की है। तो डॉक्टर जीत सिंह जोशी लिखते हैं कि पंजाब की लोक कला पंजाबी सभ्याचार जिनी पुरानी है पर इतों के भूगोलिक इतिहासिक कारण करके इसनों विकसित होने के मौके जोड़े है वह नहीं मिल सके जिस तरह के मिलने चाहिए सी। तो पंजाब के कलाकारों नालों बहुते योधे तो भगत पैदा किए हैं, मतलब पंजाब की धरती जी है क्योंकि बॉर्डर स्टेट सी ये साड़ी अफगानिस्तान वालों जोड़े भी हमलावर आते वो पंजाब के रस्ते होकर लंघते सी जिदे करके असी कलाकार उन्हें नहीं पैदा कर सके, योधे असी बहुत पैदा करते। तो यही गल है कि पंजाब के लोग सोहज नालों शक्ति दे पुजारी जोड़े आ वो ज्यादा है। बेशक कला मनुखी हिरदे के अंदरला जोड़ा सोहज है तो सच है वह एक सहज प्रकाश है, परंतु इसनों प्रगट होने शांत वातावरण ते मन दे सहज प्रगटावे दी जिहड़ी जरूरत है वो सानू पैंदी है। पंजाबियां लई सदा जिहड़ी ये चीज़ है वो दुर्लभ रही है, पर इस दे बावजूद पंजाब जिहड़ा है सूखम कला दी सिरजणा तों जिहड़ा वांझा रहा, पर इहदा लाभ ये भी है कि पंजाब दी लोक कला पंजाबी जन जीवन दी ही पेशकारी करदी रही है। तो पंजाब के पेंडू जीवन च लोक कला अनेक रूपां दे विच अनेक शैलियां दे विच विकसित हुई जिहड़ी असीं देख सकदे हां। तां पंजाब दीआं प्रसिद्ध लोक कलावां दी जदों असीं गल करदे हां तां पंजाबी लोक कला दा खेतर जिहड़ा है उहदी सीमा नहीं है, बहुत असीम खेतर है। इहदे च मिट्टी दीआं चीज़ां दी गल है, इहदे च लकड़ी जां धात दीआं बणीआं मूर्तियां तों लै के कागज़ दीआं भंभीरियां ते रंग बिरंगे कागज़ी फुल्लां तक अनेक कला वनगियां जिहड़ियां वो शामिल रहियां। कागज़ां दीआं भंभीरियां पुराने जमाने दे विच भंभीरियां इस तरह वेचियां जांदियां सी, कागज़ दीआं बणाईयां जांदियां सी ते वो बच्चे जिहड़े उहदे नाल खेडदे सी। अजकल दे आधुनिक खिडौने जां अजकल दे जिहड़े मोबाइल गेम्स ये चीज़ां उदों नहीं सीगियां ते बहुत छोटे छोटे जिहड़े कलाकार सी कि उस चीज़ां नूं बणा के उत्ते उपर साधारण रफ कागज़ां दीआं बणा भंभीरियां बणा के उहदे उपर अपना रंग जिहड़ा उह फेर दिंदे सी बेढंगे जिहे ढंग नाल, पर उह फिर वी बड़ा खूबसूरत लगदा सीगा, बच्चे उहदे नाल बहुत खेडदे सी। ते डॉक्टर हरजीत सिंह दे हवाले नाल डॉक्टर जोशी कहिंदा है कि पंजाब च लोक कला दे इह रूप मिलदे है, खुणन कला, खिडौने, इमारत साजी, कंध चित्र, बुणती, कढ़ाई, बाग फुलकारियां ते दरियां आदि। ते जोशी दा इह वी विचार है कि पंजाब च होर लोक कलावां वी जिहड़ियां उह प्रचलित रहियां, सोने दे गहने, धात जां लकड़ी, मिट्टी अते चमड़े दा काम वी लोक कला दे विकास दे विच काफ़ी सहायक हुंदा आया। इस तों बिना जिहड़ियां दरियां पिंडां दे विच औरतां बुणदियां, गलीचे, फुलकारियां, चादरां कढ़णा, सरहाणिआं दी कढ़ाई, कंध चित्र, तीलां जां कागज़ दे बोटे, बोटियां, गोले, मूड़े, छिक्कू, पीपे ते हारे दी सिरजणा, पक्खी दी बुणाई, नाले बणाउणे ते सूत दे मंजे बणाउणे जिहड़े है उह वी इक उत्तम किस्म दी जिहड़ी कला है।
ਸੋ ਪਿਆਰੇ ਵਿਦਿਆਰਥੀਓ, ਕੁਛ ਦਿਨ ਪਹਿਲਾਂ ਇੱਕ ਖੇਤੀ ਵਿਰਾਸਤ ਮਿਸ਼ਨ ਵੱਲੋਂ ਇੱਕ ਪ੍ਰਦਰਸ਼ਨੀ ਵੇਖਣ ਦਾ ਮੈਨੂੰ ਮੌਕਾ ਮਿਲਿਆ। ਉਸ ਪ੍ਰਦਰਸ਼ਨੀ ਦੇ ਵਿੱਚ ਇੱਕ ਦਰੀ ਪੇਂਡੂ ਔਰਤ ਵੱਲੋਂ ਤਿਆਰ ਕੀਤੀ ਗਈ ਸੀ। ਉਸ ਦਰੀ ਦੇ ਉੱਪਰ ਪੂਰੇ ਭਾਰਤ ਦਾ ਨਕਸ਼ਾ ਜਿਹੜਾ ਹੈ ਉਹ ਖੁਣਿਆ ਹੋਇਆ ਸੀ। ਸੋ ਦੇਖੋ ਕਿੰਨੀ ਮਿਹਨਤ ਕੀਤੀ ਹੋਊਗੀ, ਕਿਸ ਤਰ੍ਹਾਂ ਉਹਨੇ ਸਾਰੀਆਂ ਡਾਇਰੈਕਸ਼ਨਸ, ਸਾਰੀਆਂ ਜਿਹੜੀਆਂ ਉਹਦੀਆਂ ਅਕਸ਼ਾਂਸ਼, ਰੇਖਾਂਸ਼, ਰੇਖਾਵਾਂ ਦਾ ਧਿਆਨ ਰੱਖ ਕੇ ਨਕਸ਼ੇ ਨੂੰ ਇੱਕ ਪ੍ਰੋਪਰ ਰੂਪ ਦੇ ਵਿੱਚ ਪੇਸ਼ ਕੀਤਾ ਹੋਏਗਾ। ਤੇ ਇਵੇਂ ਅੱਗੇ ਆਪਾਂ ਗੱਲ ਕਰਦੇ ਹਾਂ, ਜਦੋਂ ਲੋਕ ਕਲਾਵਾਂ ਦੀ ਗੱਲ ਆਉਂਦੀ ਹੈ ਤਾਂ ਕਾਰੀਗਰ ਜਾਤੀਆਂ ਦਾ ਵੀ ਜ਼ਿਕਰ ਆਉਂਦਾ ਹੈ। ਤੇ ਪੰਜਾਬ ਦੇ ਵਿੱਚ ਕਾਰੀਗਰ ਜਾਤੀਆਂ ਜਿਹੜੀਆਂ ਹੈ, ਜਿਵੇਂ ਤਰਖਾਣ ਹੈ, ਲੁਹਾਰ ਹੈ ਤੇ ਘੁਮਿਆਰ ਦੇ ਕੰਮਾਂ ਦੇ ਵਿੱਚ, ਇਹਨਾਂ ਦੇ ਵਿੱਚ ਬੜੀ ਉੱਤਮ ਕਿਸਮ ਦੀ ਕਲਾ ਜਿਹੜੀ ਅਸੀਂ ਦੇਖ ਸਕਦੇ ਹਾਂ। ਦੀਵਾਲੀ ਦੇ ਮੌਕੇ ਛੋਟੇ ਛੋਟੇ ਦੀਵੇ ਜਿਹੜੇ ਤੁਸੀਂ ਦੇਖਦੇ ਹੋ, ਉਹ ਕਿੰਨੇ ਔਖੇ ਘੁਮਿਆਰ ਜਾਤੀ ਦੇ ਲੋਕ ਉਸਨੂੰ ਬਣਾਉਂਦੇ ਆ। ਪਰ ਅਸੀਂ ਚਾਈਨੀਜ਼ ਲੜੀਆਂ ਲਾ ਲੈਂਦੇ ਹਾਂ ਜਾਂ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਜਿਹੜਾ ਉਹ ਵਰਤੋਂ ਕਰ ਲੈਂਦੇ ਹਾਂ, ਕੋਈ ਬਿਜਲੀ ਦੀਆਂ ਲੜੀਆਂ ਲਾ ਲੈਂਦੇ ਹਾਂ ਜਾਂ ਮੋਮਬੱਤੀਆਂ ਲਾ ਲੈਂਦੇ ਹਾਂ, ਉਹਦੇ ਨਾਲ ਕਿਤੇ ਨਾ ਕਿਤੇ ਇਸ ਕਲਾ ਨੂੰ ਅਸੀਂ ਖੋਰਾ ਲਾ ਰਹੇ ਹੁੰਦੇ ਹਾਂ। ਤਾਂ ਸਾਨੂੰ ਚਾਹੀਦਾ ਹੈ ਕਿ ਦੀਵਾਲੀ ਦੇ ਮੌਕੇ 'ਤੇ ਇਹ ਜਿਹੜੇ ਮਿੱਟੀ ਦੇ ਬਣੇ ਹੋਏ ਦੀਵੇ ਹੈ, ਇਹਨਾਂ ਨੂੰ ਖਰੀਦਿਆ ਜਾਵੇ ਔਰ ਇਹਨਾਂ ਕਲਾਕਾਰਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ। ਅੱਜ ਕੱਲ੍ਹ ਤਾਂ ਬਹੁਤ ਖੂਬਸੂਰਤ ਖੂਬਸੂਰਤ ਦੀਵੇ ਜਿਹੜੇ ਆ ਉਹ ਰੰਗ ਨਾਲ ਉਹਨਾਂ ਨੂੰ ਸਜਾ ਕੇ ਵੀ ਤੁਹਾਡੇ ਕੋਲ ਲੈ ਕੇ ਆਉਂਦੇ ਆ। ਸੋ ਆਪਣੇ ਆਪ ਦੇ ਵਿੱਚ ਇੱਕ ਉੱਤਮ ਕਲਾ ਦਾ ਨਮੂਨਾ। ਇਵੇਂ ਹੋਰ ਕਈ ਜਾਤੀਆਂ ਨੇ ਆਪਣੇ ਪੀੜ੍ਹੀਆਂ ਦੇ ਅਨੁਭਵ ਨੂੰ ਖੋਰ ਕੇ ਕੁਝ ਉਪਯੋਗੀ ਕਲਾਵਾਂ ਨੂੰ ਜਿਹੜਾ ਨਿਖਾਰਨ ਦਾ, ਸੰਵਾਰਨ ਦਾ ਅਤੇ ਪ੍ਰਸਾਰਨ ਦਾ ਬਹੁਤ ਵੱਡਾ ਹਿੱਸਾ, ਜਿਹੜਾ ਉਹਨਾਂ ਦਾ ਯੋਗਦਾਨ ਅਸੀਂ ਦੇਖ ਸਕਦੇ ਹਾਂ। ਅਤੇ ਇੱਕ ਲੋਕ ਵਿਸ਼ਵਾਸ ਅਨੁਸਾਰ ਘੁਮਿਆਰ ਉਦੋਂ ਤੋਂ ਭਾਂਡੇ ਘੜਦਾ ਆਇਆ ਜਦੋਂ ਤੋਂ ਵਿਸ਼ਵਕਰਮਾ ਨੇ ਉਸਨੂੰ ਭਾਂਡੇ ਘੜਨ ਲਈ ਚੱਕ ਬਣਾ ਕੇ ਦਿੱਤਾ ਸੀ। ਠੀਕ ਹੈ, ਚੱਕ ਜਿਹੜਾ ਲੱਕੜ ਦਾ ਬਣਿਆ ਸੀਗਾ ਅਤੇ ਵਿਸ਼ਵਕਰਮਾ ਜਿਹੜਾ ਹੈਗਾ ਉਹ ਮਿਸਤਰੀ ਜਾਤੀ ਦਾ, ਇਸ ਤਰਖਾਣਾ ਕੌਮ ਦਾ, ਜਾਂ ਜਿਹੜੇ ਕਿਰਤੀ ਲੋਕ ਹੈ ਜਾਂ ਜਿਹੜੇ ਸੰਦਾਂ ਨਾਲ ਕੋਈ ਚੀਜ਼ਾਂ ਬਣਾਉਂਦੇ ਆ ਉਹਨਾਂ ਦਾ ਬਹੁਤ ਵੱਡਾ ਜਿਹੜਾ ਉਹ ਦੇਵਤਾ ਮੰਨਿਆ ਜਾਂਦਾ ਹੈ। ਘੁਮਿਆਰ ਭਾਂਡੇ ਨੂੰ ਕਈ ਰੂਪਾਂ ਅਤੇ ਸ਼ੈਲੀਆਂ 'ਚ ਸਿਰਜਦਾ ਹੈ, ਉਹਨਾਂ 'ਚ ਕਲਾ ਅਤੇ ਸੋਝ ਰਚਾਉਂਦਾ ਹੈ। ਮੁਸਲਮਾਨਾਂ ਦੇ ਆਉਣ ਨਾਲ ਇਹ ਕਲਾ ਹੋਰ ਵੀ ਪ੍ਰਫੁੱਲਿਤ ਹੋਈ, ਕਿਉਂਕਿ ਮੁਸਲਮਾਨ ਮਿੱਟੀ ਦੇ ਭਾਂਡੇ ਧਾਤ ਦੇ ਭਾਂਡੇ ਨਾਲੋਂ ਜ਼ਿਆਦਾ ਵਰਤਦੇ ਸੀਗੇ। ਹਿੰਦੂ ਧਰਮ ਦੇ ਵਿੱਚ ਮਿੱਟੀ ਦੇ ਭਾਂਡੇ ਸੂਤਕ ਪਾਤਕ ਵਿੱਚ ਪਿੱਟੇ ਜਾਂਦੇ ਹਨ, ਇਸ ਕਰਕੇ ਇਹਨਾਂ ਭਾਂਡੇ ਨੂੰ ਬਹੁਤੀ ਦੇਰ ਨਹੀਂ ਰੱਖਦੇ। ਪਰ ਮੁਸਲਮਾਨਾਂ ਦਾ ਵਿਚਾਰ ਹੈ ਕਿ ਘਰ 'ਚ ਮਿੱਟੀ ਦੇ ਭਾਂਡੇ ਹੋਣ ਤਾਂ ਫਰਿਸ਼ਤੇ ਉਸ ਘਰ 'ਚ ਬੜੇ ਚਾਓ ਨਾਲ ਫੇਰਾ ਪਾਉਂਦੇ ਆ। ਅਤੇ ਮੁਸਲਮਾਨਾਂ ਦੇ ਆਉਣ ਨਾਲ ਭਾਂਡੇ ਜਿਹੜੇ ਹੈ ਉਹ ਰੰਗੀਨ ਵੀ ਹੋ ਗਏ। ਮੁਸਲਮਾਨਾਂ ਨੇ ਕਲਾ ਇਰਾਨੀ ਲੋਕਾਂ ਤੋਂ ਲਿਆਂਦੀ ਅਤੇ ਘੁਮਿਆਰਾਂ ਤੋਂ ਬਿਨਾਂ ਤਰਖਾਣ ਵੀ ਜਿਹੜੇ ਲੱਕੜੀ ਉੱਤੇ ਆਪਣੀ ਸ਼ਿਲਪਕਾਰੀ ਦੇ ਜ਼ੋਰ ਦਿਖਾਉਂਦੇ ਤੁਸੀਂ ਦੇਖ ਸਕਦੇ ਹੋ। ਉਹਨਾਂ ਵੱਲੋਂ ਪਲੰਘ ਜਿਹੜੇ ਹੈ, ਬੜੇ ਪੁਰਾਣੇ ਜ਼ਮਾਨੇ ਦੇ ਪਲੰਘ ਜਿਹਨਾਂ ਨੂੰ ਅਸੀਂ ਜੀ ਬੈੱਡ ਕਹਿ ਦਿੰਦੇ ਹਾਂ, ਪੀੜੀਆਂ, ਚਰਖੇ, ਸੰਦੂਕ, ਰੱਥ, ਗੱਡੇ ਅਤੇ ਗੱਡੀਆਂ, ਇਹ ਸਾਰੀਆਂ ਦੇ ਉੱਪਰ ਉਹਨਾਂ ਦੀ ਕਲਾ ਦਾ ਜਿਹੜਾ ਪ੍ਰਗਟਾਵਾ ਅਸੀਂ ਦੇਖ ਸਕਦੇ ਹਾਂ। ਉਹਨਾਂ ਦੇ ਬਣਾਏ ਰਾਂਗਲੇ ਸ਼ੀਸ਼ਿਆਂ ਵਾਲੇ ਚਰਖੇ ਕੱਤਣ ਵਾਲੇ ਮੁਟਿਆਰ ਨੂੰ ਜਿਹੜਾ ਉਹ ਖਾਸ ਉਮਾ ਦਿੰਦੇ ਆ, ਖਾਸ ਆਨੰਦ ਦਿੰਦੇ ਆ। ਘਰਾਂ ਦੇ ਮੁੱਖ ਦੌਰਾਂ 'ਤੇ ਲੱਕੜੀ ਦੀ ਸ਼ਿਲਪ ਕਲਾ ਬਹੁਤ ਹੀ ਮਨਮੋਹਕ ਦ੍ਰਿਸ਼ ਜਿਹੜੇ ਆ ਉਹ ਪੇਸ਼ ਕਰਦੀ ਹੈ। ਤਰਖਾਣ ਸ਼ਿਲਪਕਾਰ ਜਾਤੀਆਂ 'ਚ ਸਭ ਤੋਂ ਹੁਨਰਮੰਦ ਅਸੀਂ ਕਹਿ ਸਕਦੇ ਹਾਂ। ਅਤੇ ਸ਼ਾਹੂਕਾਰਾਂ, ਧਨਾਡਾਂ ਅਤੇ ਰਾਜ ਦਰਬਾਰ ਦੇ ਮਹਿਲਾਂ ਦੇ ਜਿਹੜੇ ਦਰਵਾਜ਼ੇ ਆ, ਕਿਸੇ ਸਮੇਂ ਕਲਾਕਿਰਤਾਂ ਦਾ ਬਹੁਤ ਸੁੰਦਰ ਨਮੂਨਾ ਜਿਹੜਾ ਉਹ ਪੇਸ਼ ਕਰਦੇ ਹੁੰਦੇ ਸੀ। ਅੱਜ ਕੱਲ੍ਹ ਉਹ ਚੀਜ਼ਾਂ ਜਿਹੜੀਆਂ ਘੱਟ ਰਹੀਆਂ। ਅਤੇ ਪੰਜਾਬ ਦੇ ਵਿੱਚ ਜਲੰਧਰ, ਹੁਸ਼ਿਆਰਪੁਰ ਅਤੇ ਕਰਤਾਰਪੁਰ ਲੱਕੜੀ ਦੇ ਕੰਮ ਉੱਤੇ ਕੀਤੀ ਜੜਤਕਾਰੀ ਦੀ ਅਜੇ ਵੀ ਜਿਹੜੀ ਹੈ ਉਹ ਆਪਣਾ ਖਾਸ ਸਥਾਨ ਜਿਹੜਾ ਰੱਖਦੀ ਹੈ। ਦੰਦ ਖੰਡ ਦੇ ਖਿਡੌਣੇ ਅਤੇ ਕਲਾਕਿਰਤਾਂ ਅੰਮ੍ਰਿਤਸਰ 'ਚ ਤਿਆਰ ਹੁੰਦੀਆਂ। ਅਤੇ ਲੋਕ ਕਲਾਕਾਰੀ ਦੇ ਵਿੱਚ ਸੁਨਿਆਰੇ ਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਹੈ। ਕਿਸੇ ਔਰਤ ਨੂੰ ਸਜਾਉਣਾ, ਉਹਦੇ ਲਈ ਗਹਿਣੇ ਤਿਆਰ ਕਰਨੇ, ਸੁਨਿਆਰਾ ਦੰਦਾਂ ਵਿੱਚ ਸੋਨੇ ਦੀਆਂ ਮੇਖਾਂ ਲਾਉਣ ਤੋਂ ਲੈ ਕੇ ਇਸਤਰੀਆਂ ਦੇ ਅੰਗਾਂ ਦੇ ਵੱਖ ਵੱਖ ਗਹਿਣੇ ਘੜਨ ਦੇ ਵਿੱਚ ਕਮਾਲ ਦੀ ਕਾਰੀਗਰੀ ਜਿਹੜੀ ਆ ਉਹ ਪੇਸ਼ ਕਰਦਾ ਦੇਖਿਆ ਜਾ ਸਕਦਾ ਹੈ। ਸੁਨਿਆਰੇ ਇਸਤਰੀਆਂ ਦੀ ਸੋਚ ਭੁੱਖ ਦੀ ਪੂਰਤੀ ਲਈ ਚਾਂਦੀ ਅਤੇ ਸੋਨੇ ਦੇ ਵਨ ਸੋਨੇ ਪੈਟਰਨ ਅਤੇ ਸ਼ੈਲੀਆਂ ਵਾਲੇ ਗਹਿਣੇ ਘੜਦੇ ਰਹੇ ਹੈ। ਬੇਸ਼ੱਕ ਅੱਜ ਕੱਲ੍ਹ ਇਹ ਮਸ਼ੀਨਾਂ ਨੇ ਕੰਮ ਲੈ ਲਿਆ ਕਿ ਮਸ਼ੀਨੀ ਗਹਿਣੇ ਬਣਨ ਲੱਗ ਗਏ, ਪਰ ਅਜੇ ਵੀ ਕਈ ਪੁਰਾਣੇ ਲੋਕ ਜਿਹੜੇ ਹੱਥ ਦੇ ਬਣੇ ਗਹਿਣੇ ਜਿਹੜੇ ਆ ਉਹਨਾਂ ਨੂੰ ਜ਼ਿਆਦਾ ਪਸੰਦ ਕਰਦੇ ਆ ਔਰ ਜ਼ਿਆਦਾ ਮਜ਼ਬੂਤ ਗਿਣਦੇ ਆ। ਅਤੇ ਪੰਜਾਬ ਅਤੇ ਹਰਿਆਣੇ 'ਚ ਤਕਰੀਬਨ 81 ਕਿਸਮਾਂ ਦੇ ਗਹਿਣੇ ਅਤੇ ਉਹਨਾਂ ਦੇ 100 ਤੋਂ ਉੱਪਰ ਪੈਟਰਨ ਜਿਹੜੇ ਆ ਉਹ ਪ੍ਰਚਲਿਤ ਰਹੇ ਆ। ਮੁਸਲਮਾਨਾਂ ਨੇ ਆਉਣ ਤੋਂ ਪਹਿਲਾਂ ਗਹਿਣਿਆਂ ਉੱਤੇ ਚੰਦ ਸੂਰਜ ਦੀਆਂ ਮੂਰਤੀਆਂ ਵੀ ਜਿਹੜੀਆਂ ਉੱਕਰੀਆਂ ਜਾਂਦੀਆਂ ਸੀਗੀਆਂ, ਪਰ ਮੁਸਲਮਾਨਾਂ ਦੇ ਮੂਰਤੀ ਪੂਜਾ ਵਿਰੋਧੀ ਹੋਣ ਕਰਕੇ ਇਹ ਰੁਝਾਨ ਜਿਹੜਾ ਬੰਦ ਹੋ ਗਿਆ ਅਤੇ ਗਹਿਣਿਆਂ ਉੱਤੇ ਵੇਲ ਬੂਟੇ ਪਾਉਣ ਦੀ ਰਵਾਇਤ ਜਿਹੜੀ ਹੈ ਉਹ ਸ਼ੁਰੂ ਹੋ ਗਈ। ਅਤੇ ਇਹ ਲੋਕ ਕਲਾ ਦੇ ਜਿਹੜੇ ਇਹ ਨਮੂਨੇ ਹੈ, ਇਹ ਉਪਯੋਗੀ ਕਲਾ ਅਸੀਂ ਇਹਨੂੰ ਕਹਿ ਸਕਦੇ ਹਾਂ। ਦਰੀਆਂ ਦੀ ਬਣਾਈ, ਖੇਸ, ਚਾਦਰਾਂ, ਗਲੀਚੇ ਆਦਿ ਇਹ ਉਪਯੋਗੀ ਕਲਾ ਵਿੱਚ ਹੀ ਆਉਂਦੇ ਆ।
ਪਰੰਤੂ ਇਹਨਾਂ ਦੀ ਸਿਰਜਣਾ ਕਾਰੀਗਰ ਨਹੀਂ ਸਗੋਂ ਘਰੇਲੂ ਇਸਤਰੀਆਂ ਕਰਦੀਆਂ। ਇਹ ਵੀ ਬਣਾਈ ਤੇ ਕਢਾਈ ਦੀਆਂ ਜਿਹੜੀਆਂ ਵਸਤਾਂ ਹੈਗੀਆਂ ਉਹਨਾਂ ਦਾ ਬੜਾ ਮਹੱਤਵ ਹੈ। ਪੰਜਾਬ 'ਚ ਦਰੀ ਬੁਣਨ ਦੀ ਕਲਾ ਸਭ ਤੋਂ ਵੱਧ ਹਰਮਨ ਪਿਆਰੀ ਹੈ। ਦਰੀਆਂ 'ਚ ਵੰਨ ਸੁਵੰਨੇ ਪੰਛੀ, ਵੇਲ ਬੂਟੇ, ਜਿਵੇਂ ਮੈਂ ਗੱਲ ਕੀਤੀ ਹੈ ਕਿ ਭਾਰਤ ਦਾ ਨਕਸ਼ਾ ਵੀ ਬਣਾਇਆ ਹੋਇਆ ਸੀ, ਜਾਨਵਰਾਂ ਅਤੇ ਰੰਗਾਂ ਦੇ ਡਿਜ਼ਾਈਨ ਰੂਹ ਨੂੰ ਖੁਸ਼ ਕਰਨ ਵਾਲੇ ਹੁੰਦੇ ਆ। ਮਸ਼ੀਨੀ ਯੁੱਗ ਨੇ ਇਸ ਕਲਾ ਨੂੰ ਬਹੁਤ ਪ੍ਰਭਾਵਿਤ ਕੀਤਾ। ਦਰੀਆਂ ਵਿੱਚ ਸਧਾਰਨ ਫੱਟੀਆਂ ਤੋਂ ਲੈ ਕੇ ਜਮੈਟਰੀ ਕਲਾ ਅਤੇ ਅਠਕਲੀਆਂ ਤੱਕ ਦੇ ਨਮੂਨੇ ਜਿਹੜੇ ਆ ਉਹ ਸਿਰਜੇ ਜਾਂਦੇ ਰਹੇ ਆ। ਇਸੇ ਤਰ੍ਹਾਂ ਪੰਜਾਬ ਦੀਆਂ ਸਵਾਣੀਆਂ ਚਾਦਰਾਂ ਕੱਢਦੀਆਂ, ਸਿਰਾਣੇ ਦੇ ਝੋਲੇ ਕੱਢਣ ਦੀ ਕਲਾ ਦੇ ਵਿੱਚ ਵੀ ਬੜੀਆਂ ਮਾਹਰ ਹੈ। ਇਸ ਤੋਂ ਇਲਾਵਾ ਉਹ ਛਿੱਕੂ, ਬੋਟੇ, ਗੋਲੇ, ਮੂੜੇ ਬਣਾਉਣ ਦਾ ਕੰਮ ਵੀ ਕਰਦੀਆਂ। ਬੋਟੇ ਤ੍ਰਿੰਝਣ ਸਮੇਂ ਪੂਣੀਆਂ ਦੇ ਮੁੱਢ ਰੱਖਣ ਦੇ ਕੰਮ ਆਉਂਦੇ ਆ। ਝੋਲੇ ਥੋੜ੍ਹੇ ਬਹੁਤੇ ਸਮਾਨ ਨੂੰ ਇੱਧਰ ਉੱਧਰ ਲਿਜਾਣ ਵਾਸਤੇ ਕੰਮ ਵਰਤੋਂ 'ਚ ਲਿਆਂਦੇ ਜਾਂਦੇ ਆ। ਰੂੰ ਵੇਲਣਾ, ਪਿੰਜਣਾ, ਕੱਤਣਾ, ਉਹਨੂੰ ਅਟੇਰਨਾ, ਫਿਰ ਲੱਛੇ ਤਿਆਰ ਕਰਨੇ, ਫਿਰ ਰੰਗ ਦੇਣਾ, ਫਿਰ ਤਾਣਾ ਪਿੱਟਾ ਤਿਆਰ ਕਰਨਾ, ਰੰਗੇ ਹੋਏ ਸੂਤ ਦੀਆਂ ਗੁੱਟੀਆਂ ਬਣਾਉਣਾ ਆਦਿ ਕਿਰਿਆਵਾਂ ਵੀ ਕਲਾ ਜਿਹੜੀ ਹੈ ਉਹ ਸਮੋਈ ਬੈਠੇ ਹੈ। ਇਸ ਤੋਂ ਇਲਾਵਾ ਪੰਜਾਬ 'ਚ ਨਾਲੇ ਬੁਣਨ ਦੀ ਕਲਾ ਬੜੀ ਵਿਕਸਿਤ ਰਹੀ ਹੈ। ਇਹਦੇ 'ਚ ਡਿਜ਼ਾਈਨ ਪਾਉਣਾ ਸੂਖਮ ਬੁੱਧੀ ਦਾ ਕੰਮ ਹੁੰਦਾ ਹੈ, ਜੋ ਕਿ ਧਾਗਿਆਂ ਦੀ ਗਿਣਤੀ ਮਿਣਤੀ ਦੇ ਹਿਸਾਬ ਨਾਲ ਬਦਲ ਜਾਂਦਾ ਹੈ। ਇਸ ਲਈ ਅੱਡਾ ਕੰਧ ਵਿੱਚ ਖੜਾ ਕੀਤਾ ਜਾਂਦਾ ਹੈ। ਰੰਗ ਬਿਰੰਗੇ ਨਾਲੇ ਉੱਤੇ ਸ਼ੀਸ਼ੇ ਦੇ ਛੋਟੇ ਛੋਟੇ ਟੁਕੜੇ ਜਾਂ ਚਾਂਦੀ ਦੇ ਘੁੰਗਰੂ ਵੀ ਲਾਏ ਜਾਂਦੇ ਆ। ਨਾਲੇ ਦੇ ਦੋਵੇਂ ਪਾਸੇ ਐਕਚੁਲੀ ਇਹ ਜਿਹੜੀ ਚੀਜ਼ਾਂ ਹੈਗੀਆਂ ਘੁੰਗਰੂ ਲਾਉਣਾ ਜਾਂ ਹੋਰ ਚਾਉਣਾ, ਪੁਰਾਣੇ ਸਮੇਂ ਦੇ ਵਿੱਚ ਔਰਤਾਂ ਘੱਗਰੇ ਪਾਉਂਦੀਆਂ ਸੀ ਅਤੇ ਉਹ ਨਾਲਾ ਜਿਹੜਾ ਸਾਈਡ ਦੇ ਉੱਤੋਂ ਲਮਕਾਇਆ ਜਾਂਦਾ ਸੀ। ਅੱਜ ਕੱਲ੍ਹ ਇਸ ਤਰ੍ਹਾਂ ਦਾ ਰਿਵਾਜ਼ ਜਿਹੜਾ ਹੈ ਉਹ ਨਹੀਂ ਰਿਹਾ। ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਰੰਗ ਬਿਰੰਗੇ ਨਾਲੇ 'ਤੇ ਸ਼ੀਸ਼ੇ ਦੇ ਛੋਟੇ ਛੋਟੇ ਟੁਕੜੇ ਜਾਂ ਚਾਂਦੀ ਦੇ ਘੁੰਗਰੂ ਵੀ ਲਾਏ ਜਾਂਦੇ ਆ। ਨਾਲੇ ਦੇ ਦੋਵੇਂ ਸਿਰੇ ਵਿਸ਼ੇਸ਼ ਕਿਸਮ ਦੀਆਂ ਗੰਢਾਂ ਦੇ ਕੇ ਸਿਰਜੇ ਜਾਂਦੇ ਆ, ਸਜਾਏ ਜਾਂਦੇ ਆ। ਇਹਨਾਂ ਨੂੰ ਹਰੜ ਗੁੰਦਣਾ ਵੀ ਕਹਿ ਦਿੰਦੇ ਆ। ਬੁਣਾਈ ਦੀਆਂ ਹੋਰ ਕਲਾਵਾਂ ਵਾਂਗ ਹੁਣ ਇਹ ਕਲਾ ਜਿਹੜੀ ਹੈ ਉਹ ਕਾਫੀ ਹੱਦ ਤੱਕ ਜਿਹੜੀ ਅਲੋਪ ਹੋ ਚੁੱਕੀ ਹੈ। ਬੁਣਾਈ ਵਾਂਗ ਹੀ ਕਢਾਈ ਦਾ ਹੁਨਰ ਵੀ ਪੰਜਾਬ ਦੀਆਂ ਸਵਾਣੀਆਂ ਦੀ ਕਲਾ ਦਾ ਮੂੰਹੋਂ ਪੋਲ ਦਾ ਇੱਕ ਪ੍ਰਮਾਣ ਹੈ। ਪੰਜਾਬ ਵਿੱਚ ਕਢਾਈ ਦੇ ਵਿੱਚ ਤਾਂ ਬਹੁਤ ਸਾਰੇ ਨਮੂਨੇ ਮਿਲਦੇ ਆ, ਪਰ ਕਢਾਈ ਪੱਖੋਂ ਪੰਜਾਬ ਦੀ ਫੁਲਕਾਰੀ ਕਲਾ ਲਾਜਵਾਬ ਹੈ। ਉਂਝ ਕਰੋਸ਼ੀਏ ਦੀ ਬੁਣਾਈ ਵੀ ਬੜੀ ਪ੍ਰਸ਼ੰਸਾ ਦੀ ਹੱਕਦਾਰ ਰਹੀ ਹੈ। ਕਰੋਸ਼ੀਏ ਦੀ ਬੁਣਾਈ ਜਿਹੜੀ ਆ ਉਹ ਔਖੀ ਵੀ ਹੈ। ਇਸ ਤਰ੍ਹਾਂ ਫੁਲਕਾਰੀ ਅਤੇ ਕਢਾਈ ਦੇ ਕਈ ਹੋਰ ਰੂਪ ਤੁਸੀਂ ਦੇਖ ਸਕਦੇ ਹਾਂ। ਫੁਲਕਾਰੀ ਸ਼ਬਦ ਦੇ ਅਰਥ ਫੁੱਲ ਕੱਢਣੇ ਜਾਂ ਫੁੱਲਾਂ ਵਾਂਗ ਸਜਾਉਣਾ, ਵੇਲਾਂ, ਬੂਟੇ, ਬੂਟੀਆਂ, ਛੋਟੇ ਵੱਡੇ ਫੁੱਲਾਂ ਦੀ ਕਢਾਈ ਫੁਲਕਾਰੀ ਦੀ ਜਿੰਦ ਜਾਨ ਹੁੰਦੀ ਹੈ। ਕਢਾਈ ਦੇ ਆਧਾਰ 'ਤੇ ਫੁਲਕਾਰੀ ਦੀ ਭਿੰਨ ਭਿੰਨ ਰੂਪ ਹੋਂਦ ਚਾਹੇ ਹੈ, ਜਿਵੇਂ ਚੋਪ, ਠੀਕ ਹੈ, ਸਾਰੇ ਫੁਲਕਾਰੀਆਂ ਦੇ ਨਾਂ ਹੈ, ਸੁੱਬਰ, ਤਿਲ ਪੱਤਰਾ, ਨੀਲਕ, ਘੂੰਗਟ, ਪਾਗ, ਸ਼ਮਾਸ, ਇਹ ਫੁਲਕਾਰੀ ਦੇ ਵੱਖ ਵੱਖ ਰੂਪ ਹੈ ਕਢਾਈ ਦੇ ਲਿਹਾਜ਼ ਨਾਲ। ਅਤੇ ਫੁਲਕਾਰੀ ਦੀ ਕਢਾਈ ਪੰਜਾਬੀ ਲੋਕ ਜੀਵਨ ਦੇ ਅਨੇਕਾਂ ਪੱਖਾਂ ਦੀ ਜਿਹੜੀ ਹੈ ਤਰਜਮਾਨੀ ਕਰਦੀ ਦੇਖੀ ਜਾ ਸਕਦੀ ਹੈ। ਫੁਲਕਾਰੀ ਦੀ ਕਢਾਈ ਦਾ ਕਮਾਲ ਇਹ ਹੈ ਕਿ ਕੱਪੜੇ ਦੇ ਪੁੱਠੇ ਪਾਸਿਓਂ ਕੱਢੀ ਜਾਂਦੀ ਹੈ। ਫੁਲਕਾਰੀ ਦਾ ਕੱਪੜਾ ਲੰਬਾਈ 'ਚ 2.5 ਗਜ਼ ਅਤੇ ਚੌੜਾਈ 'ਚ ਆਮ ਤੌਰ 'ਤੇ 1.5 ਗਜ਼ ਹੁੰਦਾ ਹੈ। ਫੁਲਕਾਰੀ ਦੇ ਪੱਲਿਆਂ ਉੱਤੇ ਕਈ ਪ੍ਰਕਾਰ ਦੀਆਂ ਖੂਬਸੂਰਤ ਬੁੱਟੀਆਂ ਕੱਢੀਆਂ ਜਾਂਦੀਆਂ, ਜੋ ਕਿ ਕਈ ਵਾਰੀ ਮੁੱਖ ਕਢਾਈ ਨਾਲੋਂ ਵੀ ਖੂਬਸੂਰਤ ਹੁੰਦੀ ਹੈ। ਫੁਲਕਾਰੀ ਦੇ ਵੱਖ ਵੱਖ ਰੂਪਾਂ ਦੀ ਕਢਾਈ ਰੇਸ਼ਮ ਦੇ ਧਾਗੇ ਨਾਲ ਕੀਤੀ ਜਾਂਦੀ ਹੈ, ਜੋ ਕਿ ਆਮ ਤੌਰ 'ਤੇ ਅਫਗਾਨਿਸਤਾਨ ਜਾਂ ਕਸ਼ਮੀਰ ਤੋਂ ਮੰਗਵਾਇਆ ਜਾਂਦਾ ਹੈ। ਅੱਜ ਕੱਲ੍ਹ ਲੋਕਲ ਵੀ ਬਣਨਾ ਸ਼ੁਰੂ ਹੋ ਗਿਆ। ਫੁਲਕਾਰੀ ਦਾ ਕੱਪੜਾ ਜਿਹੜਾ ਹੈ ਉਹ ਘਰੇ ਕੱਤੇ, ਘਰੇ ਬੁਣੇ ਅਤੇ ਘਰੇ ਰੰਗੇ ਖੱਦਰ ਦਾ ਹੁੰਦਾ ਹੈ। ਫੁਲਕਾਰੀ 'ਤੇ ਬਾਗ ਨੂੰ ਕੀੜਾ ਵੀ ਨਹੀਂ ਲੱਗਦਾ। ਰੇਸ਼ਮ ਦਾ ਰੰਗ ਜਿਹੜਾ ਅਕਸਰ ਲਾਲ ਹੁੰਦਾ ਹੈ, ਚਿੱਟਾ ਹੁੰਦਾ ਹੈ, ਸੁਨਹਿਰੀ, ਪੀਲਾ, ਹਰਾ ਜਾਂ ਸੰਤਰੀ ਵੀ ਹੋ ਸਕਦਾ ਹੈ। ਤਾਂ ਜਦੋਂ ਆਪਾਂ ਗੱਲ ਕਰਦੇ ਹਾਂ ਫੁਲਕਾਰੀ ਦੀ ਕਢਾਈ ਅਤੇ ਇਸ ਦੀ ਵਰਤੋਂ ਨੂੰ ਮੁੱਖ ਰੱਖ ਕੇ ਦੀਆਂ ਕਈ ਕਿਸਮਾਂ ਜਿਹੜੀਆਂ ਹੋਣ ਜਾਈਆਂ, ਜਿਨ੍ਹਾਂ ਦੀ ਆਪਾਂ ਪਹਿਲਾਂ ਸੰਖੇਪ ਗੱਲ ਕੀਤੀ ਹੈ, ਉਹਦੇ 'ਚ ਆਪਾਂ ਦੇਖ ਲਈਏ ਕਿ ਕਿਹੜੀ ਚੀਜ਼ ਨੂੰ ਕਿਉਂ ਉਹਦਾ ਨਾਂ ਇਹ ਦਿੱਤਾ ਗਿਆ। ਜਿਵੇਂ ਬਾਗ, ਉਂਝ ਤਾਂ ਬਾਗ ਅਤੇ ਫੁਲਕਾਰੀ ਇੱਕੋ ਚੀਜ਼ ਦੇ ਦੋ ਹੀ ਨਾਂ ਹੈਗੇ ਆ, ਪਰ ਬਾਗ ਦੀ ਕਢਾਈ ਜ਼ਰਾ ਜਿੰਨੀ ਥਾਂ ਵੀ ਅਣਕੱਢੀ ਨਹੀਂ ਛੱਡੀ ਜਾਂਦੀ, ਯਾਨੀ ਪੂਰੇ ਦਾ ਪੂਰਾ ਭਰਿਆ ਹੁੰਦਾ, ਉਹ ਕੱਪੜਾ ਨਹੀਂ ਦਿਸਦਾ, ਉਹਦੇ ਵਿੱਚ ਕਢਾਈ ਦਿਸਦੀ ਹੈ। ਇਹਦੀ ਕਢਾਈ ਅਕਸਰ ਦੋ ਰੰਗਾਂ 'ਚ ਕੀਤੀ ਜਾਂਦੀ ਹੈ। ਇਹਦੇ 'ਚ ਰੰਗ ਬਿਰੰਗੇ ਫੁੱਲਾਂ ਦਾ ਜਾਲ ਬੁਣਿਆ ਜਾਂਦਾ ਹੈ। ਇਸ ਦੇ ਪੱਲੇ ਵੱਖਰੇ ਨਹੀਂ ਕੱਢੇ ਜਾਂਦੇ। ਜਿਨ੍ਹਾਂ ਬਾਗਾਂ ਦੇ ਪੱਲੇ ਨਹੀਂ ਹੁੰਦੇ ਉਹਨਾਂ ਦੇ ਸਿਰਿਆਂ ਉੱਤੇ ਕਿਨਾਰੀ ਨੁਮਾ ਬਰੀਕ ਤੋਪੇ ਭਰੇ ਜਾਂਦੇ ਆ। ਅਤੇ ਬਾਗ ਫੁਲਕਾਰੀ ਦਾ ਸਭ ਤੋਂ ਦਿਲਕਸ਼ ਅਤੇ ਖੂਬਸੂਰਤ ਨਮੂਨਾ ਅਸੀਂ ਕਹਿ ਸਕਦੇ ਹਾਂ। ਫਿਰ ਆਪਾਂ ਗੱਲ ਕਰਦੇ ਹਾਂ ਚੋਪ ਅਤੇ ਸੁਬਰ। ਚੋਪ ਵਿਆਹ ਦੀ ਫੁਲਕਾਰੀ ਹੈ, ਜੋ ਕਿ ਸਧਾਰਨ ਫੁਲਕਾਰੀ ਤੋਂ ਵੱਡੀ ਹੁੰਦੀ ਹੈ। ਇਹਦੀ ਕਢਾਈ ਖਾਸ ਗੁੰਝਲਦਾਰ ਤੋਪੇ ਨਾਲ ਕੀਤੀ ਜਾਂਦੀ ਹੈ। ਚੋਪ ਅਤੇ ਸੁਬਰ ਲੜਕੀ ਦੇ ਵਿਆਹ ਸਮੇਂ ਨਾਨਕੇ ਨਾਨਕੀ ਸ਼ੱਕ ਦੇ ਰੂਪ 'ਚ ਲੈ ਕੇ ਆਉਂਦੇ ਆ। ਸਾਲੂ ਵੀ ਇਸੇ ਵੰਨਗੀ ਦਾ ਕੱਪੜਾ,
ਜੋ ਕਿ ਲਾਲ ਜਾਂ ਗੂੜੇ ਰੰਗ ਦਾ ਕੱਪੜਾ ਹੁੰਦਾ ਹੈ, ਜਿਹੜਾ ਕੇਵਲ ਵਿਆਹੰਦਰ ਕੁੜੀ ਹੀ ਪਹਿਨਦੀ ਹੈ ਤੇ ਰੋਜ਼ਾਨਾ ਪਹਿਰਾਵੇ ਦਾ ਕੱਪੜਾ ਹੁੰਦਾ ਹੈ। ਫਿਰ ਅੱਗੇ ਆ ਜਾਂਦਾ ਤਿਲ ਪੱਤਰਾ। ਤਿਲ ਪੱਤਰਾ ਫੁਲਕਾਰੀ ਹਲਕੇ ਖੱਦਰ ਉੱਤੇ ਮਿਹਨਤਾਨਾ ਦੇ ਕੇ ਕਢਵਾਈ ਜਾਂਦੀ ਹੈ। ਇਸ ਦੀ ਜ਼ਮੀਨ ਤੇ ਪੱਲੇ ਇਧਰ ਉਧਰ ਤੋਪੇ ਭਰੇ ਹੁੰਦੇ ਹੈ। ਇਸ ਕਿਸਮ ਦੀ ਫੁਲਕਾਰੀ ਲਾਗੀਆਂ ਜਾਂ ਨੌਕਰਾਂ ਨੂੰ ਦਿੱਤੀ ਜਾਂਦੀ ਹੈ, ਯਾਨੀ ਤਿਲ ਪੱਤਰੇ ਵਾਂਗ ਥੋੜ੍ਹੀ ਬਹੁਤੀ ਉਹਦੇ 'ਚ ਕਢਾਈ ਹੁੰਦੀ ਹੈ। ਪੁਰਾਣੇ ਸਮੇਂ 'ਚ ਕੁੜੀ ਦੇ ਦਾਜ 'ਚ ਅਜਿਹੀਆਂ ਫੁਲਕਾਰੀਆਂ ਦੀ ਗਿਣਤੀ ਜਿਹੜੀ ਜ਼ਿਆਦਾ ਹੁੰਦੀ ਸੀਗੀ। ਇਹ ਵੀ ਫਿਰ ਇੱਕ ਫੁਲਕਾਰੀ ਦੀ ਕਿਸਮ ਹੈ। ਨੀਲਕ ਕਾਲੇ ਜਾਂ ਨੀਲੇ ਰੰਗ ਦੇ ਕੱਪੜੇ ਉੱਤੇ ਗੂੜੇ ਲਾਲ ਰੰਗ ਦੇ ਰੇਸ਼ਮ ਨਾਲ ਕੱਢੀ ਹੋਈ ਫੁਲਕਾਰੀ ਹੁੰਦੀ ਹੈ। ਨੀਲਕ ਫੁਲਕਾਰੀ ਦਾ ਰੰਗ ਤਿਆਰ ਕਰਨ ਦੀ ਵਿਧੀ ਵੀ ਦਿਲਚਸਪ ਹੈ। ਗੂੜੇ ਨੀਲ ਨੂੰ ਸਿਆਪੀ ਮਾਫਕ ਬਣਾਉਣ ਲਈ ਉਸ ਵਿੱਚ ਕੁਝ ਲੋਹਾ ਮਿਲਾ ਕੇ ਰੰਗ ਤਿਆਰ ਕੀਤਾ ਜਾਂਦਾ ਹੈ। ਇਹ ਵੀ ਅੱਗੇ ਕਿਸਮ ਹੈ ਘੁੰਗਟ ਬਾਗ। ਘੁੰਗਟ ਬਾਗ ਰਾਵਲਪਿੰਡੀ ਦੇ ਇਲਾਕੇ 'ਚ ਜਿਹੜੀ ਹੈ ਉਹ ਪ੍ਰਚਲਿਤ ਰਹੀ ਹੈ। ਇਸ ਦੇ ਸਿਰ ਉੱਤੇਲੇ ਹਿੱਸੇ ਉੱਤੇ ਤਿਕੋਣੀ ਸ਼ਕਲ 'ਚ ਕਢਾਈ ਕੀਤੀ ਜਾਂਦੀ ਹੈ। ਇਸ ਤਿਕੋਣ ਦਾ ਆਧਾਰ ਮੱਥੇ ਦੀ ਪੂਰੀ ਗਲਾਈ ਤੇ ਸਿਖਰ ਗਰਦਨ ਦੇ ਪਿਛਲੇ ਹਿੱਸੇ ਉੱਤੇ ਪੈਂਦਾ ਹੈ। ਘੁੰਗਟ ਬਾਗ ਵਿੱਚ ਅਕਸਰ ਦੋ ਤਿਕੋਣੇ ਬੂਟੇ ਕੱਢੇ ਜਾਂਦੇ ਹੈ ਤੇ ਸਜਾਵਟ ਲਈ ਕਿਨਾਰਿਆਂ ਤੇ ਕੋਟਾ ਲਾਇਆ ਜਾਂਦਾ ਹੈ। ਸ਼ਮਾਸ ਸ਼ਮਾਸ ਫੁਲਕਾਰੀ ਜਿਹੜੀ ਹੈ ਉਹ ਪੰਜਾਬ ਦੇ ਦੱਖਣੀ ਭਾਗ ਰੋਹਤਕ, ਗੁੜਗਾਉਂ, ਹਿਸਾਰ, ਦਿੱਲੀ ਦੇ ਵਿੱਚ ਜਿਹੜੀ ਹੈ ਉਹ ਪ੍ਰਚਲਿਤ ਰਹੀ ਹੈ। ਇਹਦੇ ਵਿੱਚ ਸ਼ੀਸ਼ੇ ਛੋਟੇ ਛੋਟੇ ਪੀਲੇ ਜਾਂ ਸਲੇਟੀ ਟੁਕੜੇ ਨੀਲੇ ਧਾਗੇ ਨਾਲ ਲਾਲ ਜਾਂ ਸਲੇਟੀ ਕੱਪੜੇ ਉੱਤੇ ਜੜ ਦਿੱਤੇ ਜਾਂਦੇ ਹੈ, ਜਿਹਦੇ ਨਾਲ ਇਸਦਾ ਭਾਰ ਕਾਫੀ ਹੋ ਜਾਂਦਾ, ਉਹਨੂੰ ਸ਼ਮਾਸ ਕਿਹਾ ਜਾਂਦਾ। ਤੇ ਫੁਲਕਾਰੀ ਦੀ ਕਢਾਈ ਤੇ ਸਜਾਵਟ ਦੇ ਕੰਮ ਵੱਖ ਵੱਖ ਇਲਾਕਿਆਂ ਦੇ ਵਿੱਚ ਵੱਖ ਵੱਖ ਤਰ੍ਹਾਂ ਨਾਲ ਕੀਤੇ ਜਾਂਦੇ ਹੈ। ਦੱਖਣ ਅਤੇ ਦੱਖਣ ਪੱਛਮੀ ਪੰਜਾਬ ਦੇ ਵਿੱਚ ਫੁਲਕਾਰੀ ਉੱਤੇ ਕੱਢੀਆਂ ਬੂਟੀਆਂ ਤੇ ਤੋਪੇ ਵੱਖਰੇ ਹੁੰਦੇ ਆ। ਚੋਪ ਵਾਂਗ ਇਹਨਾਂ ਦੇ ਪੱਲੇ ਵੀ ਕੱਢੇ ਜਾਂਦੇ ਆ। ਪਸ਼ੂਆਂ ਪੰਛੀਆਂ ਦੀਆਂ ਮੂਰਤਾਂ ਵੀ ਕੱਢੀਆਂ ਜਾਂਦੀਆਂ। ਪੱਛਮੀ ਅਤੇ ਪੂਰਬੀ ਪੰਜਾਬ ਦੀ ਫੁਲਕਾਰੀ ਤੇ ਬਾਗਾਂ ਦੇ ਪੁੱਠੇ ਪਾਸੇ ਮੱਧਮ ਜਿਹੀਆਂ ਨੁਕਤੇਦਾਰ ਲਕੀਰਾਂ ਤੋਂ ਸਿਵਾ ਹੋਰ ਕੁਝ ਨਹੀਂ ਹੁੰਦਾ। ਦੱਖਣ ਤੇ ਦੱਖਣ ਪੱਛਮੀ ਪੰਜਾਬ 'ਚ ਰੇਸ਼ਮ ਦੀ ਥਾਂ ਜ਼ਿਆਦਾਤਰ ਘਰ ਦਾ ਕੱਤਿਆ ਸੂਤੀ ਧਾਗਾ ਹੀ ਵਰਤਿਆ ਜਾਂਦਾ ਹੈ। ਕਿਤੇ ਕਿਤੇ ਫੁਲਕਾਰੀ 'ਚ ਗਹਿਣਿਆਂ ਦੇ ਚਿੱਤਰ ਵੀ ਕੱਢੇ ਜਾਂਦੇ ਦੇਖੇ ਜਾ ਸਕਦੇ ਆ। ਤਾਂ ਪੰਜਾਬ ਦੇ ਵਿੱਚ ਸਰੀਰਕ ਤੌਰ 'ਤੇ ਸੋਹਣੀ ਔਰਤ ਦੀ ਥਾਂ ਸੁਹਨਰੀ ਔਰਤ ਦੀ ਕਦਰ ਵਧੇਰੇ ਪੈਂਦੀ ਹੈ। ਮਤਲਬ ਇਕੱਲੀ ਸਰੀਰਕ ਤੌਰ 'ਤੇ ਸੋਹਣੀ ਔਰਤ ਨਾ ਹੋਵੇ, ਲੇਕਿਨ ਉਹਦੇ ਹੱਥ 'ਚ ਹੁਨਰ ਹੋਣਾ ਜਿਹੜਾ ਹੈ, ਸੁਹਨਰੀ ਜਿਹਦੇ ਹੱਥ 'ਚ ਬਹੁਤ ਜ਼ਿਆਦਾ ਹੁਨਰ ਹੋਵੇ ਉਹਨੂੰ ਜ਼ਿਆਦਾ ਮਾਨਤਾ ਜਿਹੜੀ ਹੈ ਉਹ ਮਿਲਦੀ ਹੈ। ਅਤੇ ਇੱਥੇ ਕਿਰਤ ਕਰਨ ਦਾ ਉਪਦੇਸ਼ ਜਿਹੜਾ ਹੈ ਆਮ ਤੌਰ 'ਤੇ ਦਿੱਤਾ ਜਾਂਦਾ ਹੈ। ਇੱਥੇ ਵਿਚਾਰਧਾਰਾ ਵਿੱਚੋਂ ਪੰਜਾਬ ਦੀ ਲੋਕ ਕਲਾ ਦਾ ਜਿਹੜਾ ਵਿਕਾਸ ਹੋਇਆ, ਇਸ ਦੀ ਮੌਲਿਕਤਾ, ਵਿਲੱਖਣਤਾ, ਸਾਰਥਕਤਾ ਇਸੇ ਗੱਲ ਤੋਂ ਪਛਾਣੀ ਜਾਂਦੀ ਹੈ ਕਿ ਇਸ 'ਚ ਕੇਵਲ ਸੋਝ ਪੱਖ ਹੀ ਮਹੱਤਵਪੂਰਨ ਨਹੀਂ, ਸਗੋਂ ਇਸ ਦਾ ਉਪਯੋਗੀ ਪੱਖ ਵੀ ਜਿਹੜਾ ਹੈ ਉਹ ਧਿਆਨ 'ਚ ਰੱਖਿਆ ਜਾਂਦਾ ਹੈ। ਇਸ ਤਰ੍ਹਾਂ ਜੀਤ ਸਿੰਘ ਜੋਸ਼ੀ ਨੇ ਪੰਜਾਬ ਦੀ ਲੋਕ ਕਲਾ ਦੇ ਵੱਖ ਵੱਖ ਪੱਖਾਂ ਬਾਰੇ, ਖਾਸ ਕਰ ਫੁਲਕਾਰੀ ਦੀ ਕਲਾ ਬਾਰੇ ਬਹੁਤ ਪੱਖੀ ਜਾਣਕਾਰੀ ਆਪਣੇ ਇਸ ਨਿਬੰਧ ਦੇ ਵਿੱਚ ਸਾਡੇ ਨਾਲ ਸਾਂਝੀ ਕੀਤੀ ਹੈ। ਮਿਲਦੇ ਹਾਂ ਆਪਾਂ ਕਿਸੇ ਅਗਲੇ ਲੈਕਚਰ ਦੇ ਵਿੱਚ ਕਿਸੇ ਅਗਲੇ ਵਿਸ਼ੇ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।